जी अस्सलाम वालेकुम जी, मैं हाँ थोड़ा अपना होस्ट बाबा जी, और आज मैं पहुँचा वहाँ तारीख के अनफोल्टेड पन्नों में लेके, समझ लो कि वो वाला कॉर्नर जिहड़ा कि अज पंजाब की लास्ट बाउंड्री है, जिन्हों के मखड़ शरीफ किया जाता है। मखड़ किस पासे वे? लाहौर तो तुसी पहले रावलपिंडी, फिर उस तो बाद अगर पहुँचते हो फतेह जंग तो फिर जंड, जंड तो फिर अगे तुसी खुशहालगढ़ वाले रोड के उत्ते आओ, तो फिर उतों तुसी अगे तुसी निकलते हो तो बिल्कुल इंडस रिवर के किनारे के उत्ते दरियाए सिंधु जिहड़ा है उहदे बिल्कुल किनारे के उत्ते, जिथे तुहानूं मिलदा अबासीन, जिथे मिलदा इंडस रिवर और नाल ही काबल रिवर, तीन दरिया मिल के और आके डिग पैंदे ने इस जगह के उत्ते। मैं कहाँगा कि अमेजिंग इस जगह की हिस्टरी जिहड़ी है, वो मैं जदों भी हिस्टरी ऑफ पंजाब पढ़ रहा सी, बाय कन्हैया लाल देख लो, चाहे तुसी सैयद मुहम्मद लतीफ देख लो, तो उहदे विच अगर जदों तुसी डाउनफॉल ऑफ मुगल्स पढ़ते हो, डाउनफॉल मुगल तो बाद जदों राइज अप ऑफ द सिख्स और खालसा राज की गल सामने आती है, तो उस वेले 1815 तो लैके 1832 तक, तकरीबन बल्कि 1835 तक बार बार मखड़ शरीफ का जिक्र आता है, किला मखड़ का जिक्र आता है। आज मैं चारों तरफ फिरदा रहा, लेकिन किला मखड़ की मैं कोई दीवार, कोई जगह, कोई चीज़ नहीं नज़र आई है, लेकिन होप के मैं जल्द तुहानू पता है कि जिस तरह मैं जड़ा भी काम करना वह प्राइमरी सोर्स मेरे को मौजूद हों, प्राइमरी सोर्स मीन के कोई ना कोई टैक्स है, सैकेंडरी सोर्स है, प्राइमरी जड़ा इतने की तुम कह लवो कि सानू कोई ना कोई ऐसी बिल्डिंग, कोई ना कोई आर्किटेक्चर या तर्ज तामीर जी दसती है कि भी यह जड़ा पन्ना कितने जाके खुलता और कि जाके मिलता है। कॉन्सट्रक्शन स्टाइल स्टोन एज तो लैके फिर उस तो बाद ब्रिटिश एम्पायर या ब्रिटिश एट तक जड़ा वो तुम कह लवो कि आपस के जाके मिल जाता है, लेकिन मेरे को इस वक्त हिस्टरी ऑफ पंजाब का पन्ना नंबर 251 252 और 253 के बा जदों गल आती है खालसा राज की लाहौर दरबार की। तुम देखो कि लाहौर तो इस वेले मैं घट्टो घट 7 घंटे की ड्राइव के उत्ते खलोता हुआ वहाँ, 7 घंटे की ड्राइव जी ऑटोमोबते 120 की स्पीड के नाल तुसी आंदे हो, लेकिन तुसी घोड़सवारी की गल देखो या उस दौर की गल करो तो मैं कहाँगा कि अमेजिंग। और की लोग सन कि जिन्होंने, हाँ सफ़र का भी नाम याद आया कि जड़ा घोड़ा जड़ा सी वालिए मंकीरा कलों महाराजा रणजीत सिंह ने काबू किया, उहदा नाम उन्होंने रखिया सी सफेद परी, चिट्टी परी दे उत्ते इस जगह दे उत्ते मखड़ दे विच आए ने और इस जगह तो गए ने। दूसरी बार जदों आए तो किहड़े घोड़े ते आए सन? इस पे लैला जिहड़ा कि अफगान गवर्नमेंट कलों उन्हां ने वड्डी जंग करके 7000 फौजी, 4000 खालसा दे और 3000 अफगान गवर्नमेंट दे जड़े सन उन्हां दी डैथ हुई, तो फिर जाके वह इस पे लैला जिहड़ा काबू आया, और उस तो बाद इस पे लैला दे उत्ते उन्होंने इतों तकरीबन मेरा ख्याल है कि 50 किलोमीटर या 60 किलोमीटर अगर इंडस रिवर के किनारे दे जाते हो तो घोड़ी टप आता है, जितों के घोड़ी के जरिए टपया गया सी। गल्लां बहुत वड्डियां होणगियां, आओ तुहानूं पहले थोड़ा जिन्ना मखड़ दे बारे दसदा चला, और मखड़ दी थोड़ी थोड़ी जिहड़ी है नाल तुहानूं आर्किटेक्चर वुडन करविंग जिहड़ी है उहदे मुतलक दसांगा मैं। इह बनियां होईयां कुछ शॉप्स ने, शॉप्स के अंदर इत्थे दा कल्चर जिहड़ा सब तो पहले उहदा ते जिक्र करांगे असीं कि यह है मिट्टी के बने हुए बर्तन, क्ले पॉटरी जिहड़ी साडी आइडेंटिफिकेशन है 1000 ईयर्स अगो तो, ये वाइट कह लो तुसी मट तो बनी हुई है, और यह बैठिया हुई हांडियां जिहड़ियां ने अगर तुसी इंडस वैली सिविलाइजेशंस दे अंदर तुसी देख दे तुहानू बिल्कुल सेम किस्म के बर्तन जिहड़े ने मिलते हैं, लेकिन अगर 7000 साल तो बाद भी तुसी देख दे तो 7000 साल बाद भी तुहानू वही पॉटरी देखो तो नज़र आ रही है, सेम पॉटरी हुई है। यह हांडियां जिहड़ियां ने देसी साड़ी पसरूरी हांडी, कसूरी हांडी या लाहौरी हांडी जिन्हों कहा जाता है, और यह नॉर्थ वैसट पंजाब की अपनी हांडी है जिन्हों के कटवी कहा जाता है। इतने यह खजूर दियाँ बड़िया हुई चंगेरां, और नाल ही इतने बड़िया का बहुत रवाज है, लोग बड़िया बहुत पाते हैं, मांजना दीवे गिलास लसमो। अगे चलते हाँ तो थोड़ा जिन्ना वुडन करविंग के बारे, वुडन करविंग के बारे मैं दस देव कि देखो तुसी वुडन करविंग्स अमेजिंग रिपीट आर्किटेक्चर तुसी कह सकते हो कि नॉर्थ वैसट पंजाब या वैसटन एरिया लाहौर तो शुरू होकर तुहानू कश्मीर तक ये सेम आर्किटेक्चर मिलता है जगह जगह देते। लेकिन मखड़ के अंदर जड़ा एक चीज़ थोड़ी दिन मैं डिफरेंट नज़र आ रही है कि जी मैं पोटरी की गल कर रहा 7000 ईयर्स अगो,
7000 ਸਾਲ ਪਹਿਲੇ ਜਿਹੜੇ ਬਰਤਨ ਯੂਜ਼ ਹੁੰਦੇ ਸਨ ਉਹ ਬਰਤਨ ਅੱਜ ਵੀ ਤੁਹਾਨੂੰ ਇੱਥੇ ਜਿਹੜੇ ਨੇ ਉਹ ਮਿਲਣਗੇ। ਦੈਟਸ ਵੈਰੀ ਅਮੇਜ਼ਿੰਗ। ਚਲੋ ਓਕੇ, ਚਾਏ ਖਾਣਾ ਜੀ। ਸਭ ਤੋਂ ਮਜ਼ੇਦਾਰ ਚੀਜ਼ ਹੈ ਵੇ ਕਿ ਉਸ ਦੌਰ ਦੇ ਵਿੱਚ ਬਣੇ ਹੋਏ ਜਿਹੜੇ ਖਾਸ ਕਰ ਆਰਕੀਟੈਕਚਰ ਸਨ ਜਿਹਨਾਂ ਦੇ ਦਰਵਾਜ਼ੇ ਵੱਡੇ ਵੱਡੇ ਰੱਖੇ ਜਾਂਦੇ ਸਨ, ਹੁਣ ਹੈ ਤੁਸੀਂ ਦੇਖੋ ਘੱਟੋ ਘੱਟ 7 ਫੁੱਟ ਉੱਚਾ ਦਰਵਾਜ਼ਾ, ਜਿਹੜੇ ਕਿ ਅੱਜ ਕੱਲ੍ਹ ਦੇਖਣ ਦੇ ਵਿੱਚ ਨਹੀਂ ਨਜ਼ਰ ਆਉਂਦੇ ਨੇ। ਔਰ ਉੱਤੇ ਲੱਗਾ ਹੋਇਆ ਸੈਂਡਸਟੋਨ ਜੇਲਮ ਤੋਂ ਉੱਤੇ ਤੁਸੀਂ ਦੇਖ ਲਓ ਤਾਂ ਤੁਹਾਨੂੰ ਗ੍ਰੇ ਕਲਰ ਦਾ ਸੈਂਡਸਟੋਨ ਹੀ ਜਿਹੜਾ ਆਰਕੀਟੈਕਚਰ ਦਾ ਯੂਜ਼ ਹੁੰਦਾ। ਅਗਰ ਐਂਸ਼ੰਟ ਆਰਕੀਟੈਕਚਰ ਦੇ ਵਿੱਚ ਵੀ ਤੁਸੀਂ ਜਾਂਦੇ ਹੋ ਤਾਂ ਤੁਹਾਨੂੰ ਉਹੀ ਮਿਲਦਾ। ਅੱਛਾ, ਪਾਣੀ ਦੀਆਂ ਚਜਨਾਂ ਵੀ ਜਿਹੜੀਆਂ ਨੇ ਤੁਹਾਨੂੰ ਉਹ ਥੋੜ੍ਹੀਆਂ ਜਿਹੀਆਂ ਡਿਫਰੈਂਟ ਮਿਲਣਗੀਆਂ, ਵਾਈਟ ਮਿਲਣਗੀਆਂ, ਇਹ ਦੇਖ ਸਕਦੇ ਹੋ ਤੁਸੀਂ, ਖੂਬ ਖੂਬਸੂਰਤ ਚਜਰੀਆਂ ਨੇ। ਔਰ ਮੈਂ ਗੱਲ ਕਰ ਰਿਹਾ ਸੀ 7000 ਈਅਰਸ ਗੋ ਵਾਲੀ ਪੋਟਰੀ ਜਿਹੜੀ ਹੈ ਸਟਿਲ ਐਗਜ਼ਿਸਟ ਕਰਦੀ ਹੈ, ਉਹ ਇਹ ਦੇਖੋ ਤੁਸੀਂ, ਇਹ ਉਹੀ ਬਰਤਨ ਨੇ ਜਿਹੜੇ ਕਿ ਇੰਡਸ ਵੈਲੀ ਸਿਵਿਲਾਈਜੇਸ਼ਨਸ ਦੇ ਦੌਰਾਨ ਜਿਹੜੇ ਨੇ ਉੱਠ ਕੇ ਨਿਕਲੇ ਨੇ ਜ਼ਮੀਨ ਦੇ ਵਿੱਚੋਂ ਜਾਂ ਆਰਕਿਆਲੋਜੀ ਸਾਈਟ ਦੇ ਉੱਤੋਂ ਮਿਲੇ ਨੇ। ਇਹ ਮੇਥੀ ਜੀ, ਮੇਥੀ ਬਹੁਤ ਜ਼ਿਆਦਾ ਪ੍ਰਿਜ਼ਰਵ ਕੀਤੀ ਹੋਈ ਹੈ, ਬੜੀਆਂ ਪਈਆਂ ਹੋਈਆਂ ਨੇ। ਔਰ ਕਹਿ ਲਓ ਤੁਸੀਂ ਮਖਾਣੇ ਨੇ, ਔਰ ਨਾਲ ਹੀ ਤੁਹਾਨੂੰ ਤਿਲਾਂ ਦੀਆਂ ਰੇਵੜੀਆਂ ਵੀ ਛੋਟੀਆਂ ਛੋਟੀਆਂ ਮਿਲਣਗੀਆਂ। ਚਕਵਾਲੀ ਸੁਗਾਤ ਜਿਹੜੀ ਹੈ ਜੀ, ਐਸਾ ਕੀ ਆਖਦੇ ਨੇ ਜੀ? ਇਹ ਅਸੀਂ ਆਪਣੀ ਜ਼ਬਾਨ ਇਹਨੂੰ ਖਮਜੀਰਾ ਕਹਿੰਦੇ ਹਾਂ। ਖਮਜੀਰਾ ਜੀ, ਇਹ ਡੋਡਾ ਪਨੀਰ ਜਿਸਨੂੰ ਕਹਿੰਦੇ ਨੇ ਪੰਜਾਬੀ। ਅੱਛਾ, ਇਹ ਵੀ ਪਨੀਰ ਹੀ ਹੈ ਲੇਕਿਨ ਸਾਡੀ ਮਕਾਮੀ ਜ਼ਬਾਨ ਹੈ ਜਿਹਨੂੰ ਖਮਜੀਰਾ ਕਹਿੰਦੇ ਨੇ। ਠੀਕ ਹੈ ਜੀ, ਅਤੇ ਇਹ ਕਿਸ ਚੀਜ਼ ਵਾਸਤੇ ਯੂਜ਼ ਹੁੰਦਾ? ਇਹ ਜਾਨਵਰਾਂ ਨੂੰ ਲੋਕ ਦਿੰਦੇ ਨੇ, ਬੰਦੇ ਵੀ ਖਾਂਦੇ ਨੇ, ਪਿੱਤ ਦਾਣੇ ਵਗੈਰਾ ਨਿਕਲਦੇ ਨਾ। ਅੱਛਾ ਅੱਛਾ, ਸ਼ੂਗਰ ਵਾਸਤੇ ਲੋਕ ਇਸਤੇਮਾਲ ਕਰਦੇ ਨੇ। ਇਹ ਤੁਸੀਂ ਚੰਗੇਰ ਕਿਧਰੋਂ ਮੰਗਵਾਉਂਦੇ ਹੋ? ਇਹਲੀ ਇਹ ਦਰਿਆ ਦੇ ਪਾਰ, ਦਰਿਆ ਦੇ ਪਾਰੋਂ ਜਿਹੜਾ ਪੱਲੇ ਪਾਸੋਂ ਇੰਡਸ ਰਿਵਰ ਤੋਂ ਪੱਲੇ ਪਾਸੋਂ ਜਿਹੜੀ ਹੈ। ਆਹ ਦੇਖੋ ਕਿੰਨਾ ਖੂਬਸੂਰਤ ਹੈ, ਇਹਦੇ 'ਤੇ ਅੱਜ ਵੀ ਆਰਟ ਹੈ। ਪੱਖੀਆਂ ਜਿਹੜੀਆਂ ਨੇ ਉਹ ਵੀ ਬਣੀਆਂ ਹੋਈਆਂ ਨੇ, ਆਹ ਦੇਖੋ ਤੁਸੀਂ, ਬਿਊਟੀਫੁੱਲ ਆ ਦਸ ਬਿਊਟੀਫੁੱਲ ਟ੍ਰੈਡੀਸ਼ਨਸ। ਪਟਾਰੀ ਵੀ ਹੈ ਰੋਟੀਆਂ ਲਈ, ਪਟਾਰੀ ਇਹ ਪਟਾਰੀ ਹੈ ਵੱਡੀ। ਔਰ ਦੇਖੋ ਇਹ ਚੰਗੇਰ ਦੇ ਵਿੱਚ ਹੋਰ ਪਿਆਰਾ ਡਿਜ਼ਾਇਨ ਹੈ। ਫਿਰ ਉਸ ਤੋਂ ਬਾਅਦ ਗਲ ਦੀਆਂ ਗਾਨੀਆਂ ਨੇ ਜਾਨਵਰਾਂ ਦੇ ਗਲਾਂ 'ਚ ਪਾਉਣ ਵਾਲੀਆਂ। ਸਣ ਦੀ ਵੱਟੀ ਹੋਈ ਰੱਸੀ ਵੀ ਹੈ ਜੀ, ਇਹ ਦੇਖੋ ਮੁੰਝ ਵੀ ਹੈ ਔਰ ਸਣ ਵੀ ਹੈ, ਹੱਥ ਦੇ ਨਾਲ ਬਣੇ ਪੱਖੀ। ਔਰ ਇਹ ਝਾੜੂ ਦੋ ਕਿਸਮ ਦੇ ਨੇ, ਇੱਕ ਬਾਂਸੀ ਹੈ ਔਰ ਇੱਕ ਖਜੂਰੀ ਹੈ ਜੀ, ਖਜੂਰ ਦੀਆਂ ਟਹਿਣੀਆਂ ਨੂੰ ਇਕੱਠਾ ਕਰਕੇ ਵੀ ਬਣਾਇਆ ਗਿਆ। ਦੇਖੋ ਮੈਂ ਤੁਹਾਨੂੰ ਗੱਲ ਕਰ ਰਿਹਾ ਸੀ ਕਿ ਟ੍ਰੈਡੀਸ਼ਨਸ ਦੀ, ਟ੍ਰੈਡੀਸ਼ਨਸ ਜਿਹੜੇ ਨੇ ਸਾਡੇ ਪਾਕਿਸਤਾਨ ਦੇ ਵਿੱਚ ਜਗ੍ਹਾ ਜਗ੍ਹਾ ਦੇ ਉੱਤੇ ਤੁਹਾਨੂੰ ਮਿਲਦੇ ਨੇ, ਲੇਕਿਨ ਬਹੁਤ ਜ਼ਿਆਦਾ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਸਟਿਲ ਐਗਜ਼ਿਸਟ ਕਰ ਰਹੀਆਂ ਨੇ 1000 ਈਅਰਸ ਅਗੋ ਤੋਂ। ਔਰ ਲੋਕ ਮੈਂ ਦੇਖ ਰਿਹਾ ਮੈਂ ਇੱਥੇ ਕਿ ਬਹੁਤ ਜ਼ਿਆਦਾ ਸਾਰਾ, ਇਹ ਕੀ ਹੈ ਜੀ? ਅੱਛਾ ਜੀ, ਭੰਗੂੜਾ ਜਿਹੜਾ ਜੀ ਪੰਜਾਬੀ 'ਚ ਜਿਹਨੂੰ ਅਸੀਂ ਕਹਿੰਦੇ ਹਾਂ ਭੰਗੜਾ ਜਿਹੜਾ ਉਹ ਦਿੱਤਾ ਜਾਂਦਾ, ਉਹ ਬੱਚੇ ਦੇ ਵਿੱਚ, ਬੱਚਾ ਜਦੋਂ ਪੈਦਾ ਹੁੰਦਾ ਤਾਂ ਜ਼ਿਆਰਤ ਦੇ ਉੱਤੇ ਇਹ ਚੜਾਇਆ ਜਾਂਦਾ ਅੱਗੇ ਉਹ ਤਿੱਤਰ ਰੱਖਣ ਵਾਸਤੇ। ਔਰ ਸੇਮ ਹੀ ਇਸ ਪਾਸੇ ਵੀ ਨੇ, ਇਹ ਤੁਹਾਨੂੰ ਪਟਾਰੀਆਂ ਮਿਲਣਗੀਆਂ, ਚਗੇਰ, ਮੇਥੀ, ਡੋਡਾ ਪਨੀਰ। ਔਰ ਇਹ ਦੇਖੋ ਤੁਸੀਂ ਛੋਟੀਆਂ ਕੜਾਹੀਆਂ ਵੀ ਨੇ, ਤਵੇ ਵੀ ਨੇ, ਔਰ ਇਹ ਬੱਚਿਆਂ ਵਾਸਤੇ ਕਹਿ ਸਕਦੇ ਹੋ ਤੁਸੀਂ ਵੱਡਾ ਪਿਆਲਾ। ਇਹ ਹਾਂਡੀ ਜਿਹੜੀ ਹੈ ਮੈਂ ਦੇਖ ਕੇ ਬੜਾ ਹੈਰਾਨ ਹੋਇਆ, ਕਿਹੜਾ ਸਟਿਲ ਅੱਜ ਜਿਹੜਾ ਇਸ ਦੌਰ ਦੇ ਵਿੱਚ ਵੀ ਇਹ ਚੀਜ਼ਾਂ ਜਿਹੜੀਆਂ ਨੇ ਐਗਜ਼ਿਸਟ ਕਰ ਰਹੀਆਂ ਨੇ। ਆਰਕੀਟੈਕਚਰ ਉਹਦੀ ਦੀ ਗੱਲ ਕਰ ਰਹੇ ਸੀ ਕਿ ਖਾਲਸਾ ਪੰਥ ਦੇ ਹੱਥ ਹੈ ਇਲਾਕਾ ਜਿਹੜਾ ਹੈ ਉਹ ਪਹੁੰਚਦਾ ਹੈ 1815 ਦੇ ਵਿੱਚ। 1815 ਤੋਂ ਲੈ ਕੇ 1838 ਤੱਕ ਦਾ ਇਲਾਕਾ ਇਹ ਬਾਰ ਬਾਰ ਆਉਂਦਾ ਵੀ ਰਿਹਾ ਔਰ ਜਾਂਦਾ ਵੀ ਰਿਹਾ। ਔਰ ਸਰਦਾਰ ਦਿਲ ਸਿੰਘ ਜਿਹੜਾ ਸੀ ਉਹ ਇਸ ਜਗ੍ਹਾ ਦਾ ਤਾਂ ਵਾਲੀ ਬਣਿਆ ਆ ਕੇ, ਔਰ ਤਕਰੀਬਨ ਖਾਲਸਾ ਦੌਰ ਤੱਕ ਜਿਹੜਾ ਹੈ ਉਹ ਵਾਲੀਏ ਮੰਕੀਰਾ ਔਰ ਵਾਲੀਏ ਮਖੜ ਔਰ ਡੇਰਾ ਜਾਤ ਦਾ ਜਿਹੜਾ ਕਹਿ ਲਵੋ ਤੁਸੀਂ ਕਿ ਰੱਖ ਰਖਾਓ ਸੀ, ਉਹ ਸਾਰਾ ਜਿਹੜਾ ਸੀ ਉਹ ਇਹਨਾਂ ਦੇ ਕੋਲ ਸੀ। ਬਿਊਟੀਫੁਲ ਡੋਰ ਆਰਕੀਟੈਕਚਰ, ਉਹੀ 7 ਫੁੱਟੇ ਦਰਵਾਜ਼ੇ ਨੇ ਜੀ।
ਛੋਟਾ ਦਰਵਾਜ਼ਾ ਨਹੀਂ ਹੈ, ਵੱਡੀਆਂ ਵੱਡੀਆਂ ਹਵੇਲੀਆਂ ਦੇ ਨਾਲ ਜਿਹੜੇ ਕਹਿ ਲਵੋ ਤੁਸੀਂ ਕਿ ਉਹ ਜੁੜੇ ਹੋਏ ਨੇ, ਇਹ ਬਾਜ਼ਾਰ ਇਹ ਉਹ ਗਲੀਆਂ ਜਿਹੜੀਆਂ ਨੇ, ਹਜ਼ਾਰਾਂ ਸਾਲਾਂ ਦਾ ਆਪਣਾ ਟ੍ਰੈਡੀਸ਼ਨ ਲੈ ਕੇ ਬੈਠੇ ਹੋਏ ਨੇ ਲੋਕ, ਔਰ ਅਮੇਜ਼ਿੰਗ, ਮੈਨੂੰ ਬਹੁਤ ਅੱਛਾ ਲੱਗ ਰਿਹਾ ਕਿ ਵੀ ਇਹ ਚੀਜ਼ਾਂ ਜਿਹੜਾ ਕਿ ਮੈਂ ਡਿਸਕਵਰ ਕਰ ਰਿਹਾ ਵਾਂ। ਔਰ ਹਾਂ, ਤੁਸੀਂ ਗੱਲ ਕਰ ਰਹੇ ਸੀ, ਇੱਥੇ ਤੁਹਾਨੂੰ ਮਿਲਣਗੀਆਂ ਬੜੀਆਂ ਪੰਜਾਬ ਦੀ ਖਾਸ ਜਿਹੜਾ ਕਿ ਦਾਲਾਂ ਦੇ ਨਾਲ ਕਹਿ ਲਵੋ ਤੁਸੀਂ ਕਿ ਮਿਕਸ ਦਾਲਾਂ ਕਰਕੇ ਅਤੇ ਬੜੀਆਂ ਜਿਹੜੀਆਂ ਨੇ ਉਹਨਾਂ ਨੂੰ ਬਣਾਇਆ ਜਾਂਦਾ। ਫਿਰ ਉਸ ਤੋਂ ਬਾਅਦ ਇੱਕ ਬੜੀਆਂ ਦੀ ਕਿਸਮ ਇਹ ਹੈ, ਔਰ ਉਸ ਤੋਂ ਬਾਅਦ ਜਾਨਵਰਾਂ ਨੂੰ ਵੀ ਦਿੱਤਾ ਜਾਂਦਾ ਹੈ ਔਰ ਇਨਸਾਨਾਂ ਨੂੰ ਵੀ ਦਿੱਤਾ ਜਾਂਦਾ, ਖਾਧਾ ਜਾਂਦਾ ਬਕਾਇਦਾ ਤੌਰ ਦੇ ਉੱਤੇ। ਔਰ ਉਸ ਤੋਂ ਬਾਅਦ ਹੈ ਪੋਟਰੀ ਦੀ ਜਿਹਦੀ ਮੈਂ ਗੱਲ ਕਰ ਰਿਹਾ ਸੀ ਕਿ ਥਾਊਜ਼ੰਡ ਈਅਰਸ ਅਗੋ, ਤੁਸੀਂ 7000 ਸਾਲ ਪਹਿਲੇ ਇੰਡਸ ਵੈਲੀ ਸਿਵਿਲਾਈਜੇਸ਼ਨ 'ਚ ਵੀ ਦੇਖੋ ਅਤੇ ਉਹਦੇ ਦੌਰਾਨ ਵੀ ਤੁਹਾਨੂੰ ਇਹੀ ਹਾਂਡੀਆਂ, ਪੱਕੀਆਂ ਹੋਈਆਂ ਹਾਂਡੀਆਂ ਜਿਹੜੀਆਂ ਨੇ ਉਹ ਮਿਲਦੀਆਂ ਨੇ। ਮੈਂ ਕਹਿੰਦਾ ਹਾਂ ਕਿ ਕਮਾਲ ਹੈ ਕਿ ਅੱਜ ਵੀ ਉਹੀ ਡਿਜ਼ਾਇਨਿੰਗ ਹੈ, ਉਹੀ ਕਰਵਿੰਗ ਹੈ, ਉਸੇ ਤਰ੍ਹਾਂ ਦੀਆਂ ਬੈਠੀਆਂ ਹੋਈਆਂ, ਲੇਕਿਨ ਇਹਨੂੰ ਅੱਜ ਦੇ ਦੌਰ 'ਚ ਇੱਥੇ ਜਿਹੜਾ ਉਹ ਕਿਹਾ ਜਾਂਦਾ ਕਟਵੀ, ਇਸ ਜਗ੍ਹਾ ਦੇ ਉੱਤੇ ਕਿਹਾ ਜਾਂਦਾ ਇਹਨੂੰ ਕਟਵੀ। ਔਰ ਫਿਰ ਤੁਸੀਂ ਇਹ ਦੇਖੋ ਇੱਕ ਹੋਰ ਚੀਜ਼ ਹੈ ਜਿਹੜੀ ਕਿ ਜਿੱਦਤ ਆਈ ਹੈ ਪਿਆਲੇ ਦੇ ਅੰਦਰ, ਖਾਸ ਕਰਕੇ ਪਿਆਲਾ ਪਾਣੀ ਪੀਣ ਵਾਲਾ। ਔਰ ਰਕਾਵੀਆਂ ਮਿੱਟੀ ਦੀਆਂ ਪਲੇਟਾਂ ਜਿਹੜੀਆਂ ਇੱਥੇ ਦਾ ਟ੍ਰੈਡੀਸ਼ਨ ਹੈ ਅੱਜ ਵੀ, ਮੈਂ ਕਹਾਂਗਾ ਕਿ ਇਹ ਬੱਚਿਆਂ ਦੀਆਂ ਵੀ ਤੁਸੀਂ ਹੋਈਆਂ ਦੇਖੋ ਤਾਂ ਸੇਮ ਉਹੀ ਉਹ ਜਿਹੜੀ ਟੋਇਜ਼ ਜਿਹੜੇ ਖਿਡੌਣੇ ਬੱਚਿਆਂ ਦੇ ਇੰਡਸ ਵੈਲੀ ਦੇ ਵਿੱਚੋਂ ਮਿਲੇ ਨੇ, ਸੇਮ ਡਿਜ਼ਾਇਨ ਜਿਹੜਾ ਅੱਜ ਤੱਕ ਇੱਥੇ ਯੂਜ਼ ਹੋ ਰਿਹਾ। ਔਰ ਉਸ ਤੋਂ ਇਲਾਵਾ ਖਾਸ ਕਰਕੇ ਜਿਹੜਾ ਸਟੋਨ ਕਰਵਿੰਗ ਦਾ ਗ੍ਰੇ ਔਰ ਬਰਾਊਨ ਪੱਥਰ ਦੀ ਜਿਹੜੀ ਮੈਂ ਗੱਲ ਕਰਨਾ ਵਾਂ, ਇਹ ਵੇਖੋ ਤੁਸੀਂ ਕਿ ਹਲੇ ਵੀ ਕੱਚ ਚੂਨਾਗਰੀ ਦੇ ਨਾਲ ਜਿਹੜਾ ਸੀਮਟ ਤੋਂ ਕਿਸੇ ਹੱਦ ਤੱਕ ਜ਼ਿਆਦਾ ਪਾਵਰਫੁੱਲ ਜਿਹੜੀ ਹੈ ਇਹ ਚੀਜ਼ ਹੈ। ਔਰ ਉਸ ਤੋਂ ਬਾਅਦ ਚਰੋਕਾ ਜਿਹੜਾ ਸਾਡੇ ਕੋਲ ਆਇਆ ਉਹ ਕਸ਼ਮੀਰ ਤੋਂ ਆਇਆ, ਕਿਉਂਕਿ ਘਰਾਂ ਦੇ ਉੱਤੇ ਲੱਕੜੀ ਦਾ ਉੱਥੇ ਜ਼ਿਆਦਾ ਹੋਣਾ ਔਰ ਉਸ ਜਗ੍ਹਾ ਤੋਂ ਚਰੋਕੇ ਬਣਨੇ ਔਰ ਇਹੋ ਜਿਹੀਆਂ ਚੀਜ਼ਾਂ ਜਿਹੜੀਆਂ ਨੇ ਇਹ ਕਸ਼ਮੀਰੀ ਸਟਾਈਲ ਕਹਿਲਾਉਂਦਾ। ਇਹ ਹੈ ਜੀ ਮੇਨ ਬਾਜ਼ਾਰ ਹੈ ਮਖੜ ਦਾ, ਔਰ ਇਹਦੇ ਅੰਦਰ ਛੁਪਿਆ ਹੋਇਆ ਸਦੀਆਂ ਦਾ ਰਾਜ਼, ਜਿਹੜੀ ਕਿ ਮੈਂ ਤੁਹਾਨੂੰ ਪਹਿਲੇ ਵੀ ਗੱਲ ਕਰ ਰਿਹਾ ਸੀ ਕਿ ਅਗਰ ਤੁਸੀਂ ਨਿਕਲਦੇ ਹੋ ਸੈਂਟਰਲ ਪੰਜਾਬ ਤੋਂ ਬਾਹਰ ਨਿਕਲਦੇ ਹੋ ਨੌਰਥ ਵੈਸਟ ਦੇ ਏਰੀਏ 'ਚ ਜਾਂਦੇ ਹੋ ਤਾਂ ਉੱਥੇ ਦੀਆਂ ਟ੍ਰੈਡੀਸ਼ਨਸ ਕਲਚਰ ਜਿਹੜਾ ਬਿਲਕੁਲ ਟੋਟਲੀ ਡਿਫਰੈਂਟ ਹੈ ਬਾਕੀ ਇਲਾਕਿਆਂ ਤੋਂ। ਸਵੀਟ ਤੁਹਾਨੂੰ ਮਿਲੇਗੀ, ਜਲੇਬੀ ਮਿਲੇਗੀ, ਫਿਰ ਉਸ ਤੋਂ ਬਾਅਦ ਬੂੰਦੀ ਮਿਲੇਗੀ ਮਿੱਠੀ, ਔਰ ਅੰਮ੍ਰਿਤਸਰ ਸਪੈਸ਼ਲ ਚੀਜ਼ ਅੰਮ੍ਰਿਤਸਰ ਸਮੋਸੇ, ਆਲੂ ਦੀ ਟਿੱਕੀ ਔਰ ਫੇਵਨੀਆਂ। ਅਤੇ ਗੱਲ ਆ ਜਾਂਦੀ ਹੈ ਕਿ ਨੌਰਥ ਹੋਵੇ ਜਾਂ ਵੈਸਟ, ਈਸਟ ਹੋਵੇ ਜਾਂ ਵੈਸਟ, ਪੰਜਾਬ ਇਜ਼ ਦਾ ਬੈਸਟ। ਉਹ ਵਾਲੀ ਗੱਲ ਆ ਜਾਂਦੀ ਹੈ ਕਿ ਤੁਸੀਂ ਦੇਖੋ ਕਿ ਤੁਹਾਨੂੰ ਹਰ ਜਗ੍ਹਾ ਦੇ ਉੱਤੇ ਜਿਹੜਾ ਕੁਛ ਨਾ ਕੁਛ ਐਸਾ ਡਿਫਰੈਂਟ ਮਿਲੇਗਾ ਜਿਹੜਾ ਕਿ ਸ਼ਾਇਦ ਹੋਰ ਜਗ੍ਹਾ ਦੇ ਉੱਤੇ ਨਹੀਂ ਮਿਲੇਗਾ। ਜੀ ਮੈਂ ਆਪਣੀ ਗੱਲ ਨੂੰ ਇੱਥੇ ਖਤਮ ਕਰਾਂਗਾ ਮਖੜ ਦੇ ਹਵਾਲੇ ਨਾਲ ਕਿ ਵੀ ਮਖੜ ਦੇ ਮੁਤਲਕ ਤੁਸੀਂ ਦੋ ਅਕਾਊਂਟ ਚੁੱਕ ਚੈੱਕ ਕਰ ਸਕਦੇ ਹੋ, ਤਾਰੀਖੇ ਮਖੜ ਵੀ ਹੈ, ਤਾਰੀਖੇ ਪੰਜਾਬ, ਤਾਰੀਖੇ ਪੰਜਾਬ ਬਾਏ ਸੈਯਦ ਮੁਹੰਮਦ ਲਤੀਫ, ਔਰ ਉਸ ਤੋਂ ਬਾਅਦ ਤਾਰੀਖੇ ਪੰਜਾਬ ਬਾਏ ਕਨਈਆ ਲਾਲ। ਤਿੰਨ ਅਕਾਊਂਟ ਜਿਹੜੇ ਨੇ ਮੁਸਤਨਦ ਤਰੀਨ ਮੰਨੇ ਜਾਂਦੇ ਨੇ ਹਿਸਟਰੀ ਆਫ ਪੰਜਾਬ ਦੇ ਅੰਦਰ। ਗੈਜ਼ਟੀਅਰਸ ਦੇ ਉੱਤੇ ਮੈਂ ਇਤਬਾਰ ਨਹੀਂ ਕਰਦਾ ਇਸ ਵਾਸਤੇ ਕਿ ਗੈਜ਼ਟੀਅਰ ਠੀਕ ਹੈ, ਉਹ ਜਗ੍ਹਾ ਜ਼ਰੂਰ ਤੁਸੀਂ ਉਸ ਚੀਜ਼ ਨੂੰ ਦੇਖ ਸਕਦੇ ਹੋ, ਲੇਕਿਨ ਮੈਂ ਕਹਾਂਗਾ ਕਿ ਅਗਰ ਹਿਸਟਰੀ ਦੇ ਵਿੱਚ ਅਗਰ ਤੁਸੀਂ ਕਹੋਗੇ ਤਾਂ ਸਾਡੇ ਲੋਕਾਂ ਦੀ ਹਿਸਟਰੀ ਨੂੰ ਉਹਨਾਂ ਨੇ ਤੋੜ ਮਰੋੜ ਕੇ ਪੇਸ਼ ਕੀਤਾ, ਲਿਹਾਜ਼ਾ ਸਿਰਫ ਇੱਕ ਰੈਫਰੈਂਸ ਠੀਕ ਹੈ, ਰੈਫਰੈਂਸ ਕੋਡ ਕਰਨਾ ਅੱਛੀ ਗੱਲ ਹੈ, ਲੇਕਿਨ ਆਪਣੀ ਤਾਰੀਖ ਜਿਹੜੀ ਹੈ ਉਹ ਆਪਣੇ ਹੀ ਲੋਕ ਦੱਸ ਸਕਦੇ ਨੇ ਕਿ ਵੀ ਸਾਡੀ ਅਸਲ ਤਾਰੀਖ ਤਵਾਰੀਖ ਜਿਹੜੀ ਸੀ ਉਹਦੇ ਪੰਨਿਆਂ ਨੂੰ ਮਿਟਾਉਣ ਦੀ ਕੋਸ਼ਿਸ਼ ਕੀਤੀ ਗਈ ਹੈ। ਇਸੇ ਤਰ੍ਹਾਂ ਹੀ ਜਿਸ ਤਰ੍ਹਾਂ ਮੈਂ ਕਿ ਪਹਿਲੇ ਜ਼ਿਕਰ ਕੀਤਾ ਸੀ ਘੋੜੀ ਟੱਪ ਦਾ, ਅਤੇ ਮੈਨੂੰ ਕਿਸੇ ਨੇ ਕਿਹਾ ਸੀ ਕਿ ਹਾਂ ਇਸ ਵੀਡੀਓ ਦੇ ਵਿੱਚ ਮੈਂ ਦੁਬਾਰਾ ਦੱਸ ਰਿਹਾ ਵਾਂ ਕਿ ਵਾਲੀਏ ਮਨਕੀਰਾ, ਵਾਲੀਏ ਮਨਕੀਰਾ ਕੋਲੋਂ ਜਿਹੜੀ ਘੋੜੀ ਲਈ ਜਿਹਦਾ ਨਾਮ ਕਿ ਸਫੈਦ ਪਰੀ ਸੀ, ਜਿਹੜੀ ਜਿਹਦੀ ਧੁੰਮ ਲਾਹੌਰ ਤੱਕ ਸੀ, ਲਾਹੌਰ ਦਰਬਾਰ ਤੱਕ ਗਈ, ਔਰ ਮਹਾਰਾਜਾ ਰਣਜੀਤ ਸਿੰਘ ਨੇ ਬਕਾਇਦਾ ਜੰਗ ਕੀਤੀ, ਔਰ ਵਾਲੀਏ ਮਨਕੀਰਾ ਕੋਲੋਂ ਇੱਥੇ ਦਾ ਜਿਹੜਾ ਵਾਲੀ ਸੀ ਜਿਹਦਾ ਨਾਮ ਸੀ ਸਰਦਾਰ ਦਿਲ ਸਿੰਘ, ਸਰਦਾਰ ਦਿਲ ਸਿੰਘ ਨੇ 1815 ਦੇ ਵਿੱਚ ਮਖੜ ਦੇ ਉੱਤੇ ਕਬਜ਼ਾ ਕੀਤਾ ਸੀ। ਫਿਰ ਉਹਨੂੰ ਡੇਰਾ ਜਾਤ ਦਾ ਹੁਕਮ ਹੋਇਆ ਕਿ ਤੂੰ ਡੇਰਾ ਜਾਤ ਦੇ ਉੱਤੇ ਬਾਗ ਵਾਲੀ ਸਾਈਡ ਦੇ ਜਾ ਕੇ, ਕਾਲਾ ਬਾਗ ਵਾਲੀ ਸਾਈਡ 'ਤੇ ਜਾ ਕੇ ਕਬਜ਼ਾ ਕਰੋ, ਔਰ ਇੱਥੇ ਦੇ ਜਿਹੜੇ ਖਾਨ ਸਨ ਉਹਨਾਂ ਨਾਲ ਆਪਣੇ ਰਾਬਤੇ ਵਧਾਓ, ਰਾਈਸਾਂ ਨਾਲ ਵਧਾਓ। ਇੱਥੇ ਇੱਕ ਵਾਰੀ ਸ਼ੋਰਸ਼ ਵੀ ਉੱਠੀ, ਸ਼ੋਰਸ਼ ਉੱਠੀ ਔਰ ਮਾਲਕਾਨਾ ਦੇਣ ਤੋਂ ਇਨਕਾਰ ਕੀਤਾ ਗਿਆ, ਜਜ਼ੀਆ ਦੇਣ ਤੋਂ, ਖਰੂਜ ਦੇਣ ਦੇ ਉੱਤੋਂ ਇਨਕਾਰ ਕੀਤਾ ਗਿਆ,
ਉਸ ਨੂੰ ਦੁਬਾਰਾ ਤੋਂ ਕਵਰ ਕਰਨ ਲਈ ਕਹਿ ਲਓ ਕਿ ਕੁੰਵਰ ਪ੍ਰਤਾਪ ਨੂੰ ਲਾਹੌਰ ਦਰਬਾਰ ਤੋਂ ਭੇਜਿਆ ਗਿਆ ਸੀ। ਗਾਲਬਨ 1823 ਦੇ ਕਰੀਬ ਦਾ ਜਿਹੜਾ ਵਾਕਿਆ ਹੈ, ਅਗਰ ਕਮੋ ਬੇਸ਼ ਕੋਈ ਡੇਟ ਅੱਗੇ ਪਿੱਛੇ ਹੋ ਸਕਦੀ ਹੈ, ਕੋਈ ਇੰਨਾ ਨਹੀਂ ਹੈ। ਲੇਕਿਨ ਫਿਰ ਸਰਦਾਰ ਦਿਲ ਸਿੰਘ ਜਿਹੜਾ ਹੈ, ਇਹਨੇ ਮੰਕੀਰਾ ਦਾ ਕਿਲ੍ਹਾ ਵੀ ਫਤਿਹ ਕੀਤਾ। ਜਦ ਮਹਾਰਾਜਾ ਰਣਜੀਤ ਸਿੰਘ ਨੂੰ ਇਹ ਪਤਾ ਲੱਗਾ ਸੀ ਕਿ ਵੀ ਇਹ ਜਾ ਰਿਹਾ ਉੱਥੇ ਕਿਲ੍ਹਾ ਫਤਿਹ ਕਰਨ ਲਈ, ਅਤੇ ਅੱਗ ਬਗੋਲਾ ਆਇਆ, ਲਾਹੌਰ 'ਚੋਂ ਨਿਕਲਿਆ ਸ਼ਾਹਦਰੇ ਦੇ ਉੱਤੇ ਆ ਕੇ, ਕਿੰਗ ਮੁਗਲ ਕਿੰਗ ਜਿਹੜਾ ਹੈ ਕਿ ਤੁਸੀਂ ਕਹਿ ਲਓ ਕਿ ਜਹਾਂਗੀਰ ਦੇ ਮਕਬਰੇ 'ਤੇ ਆ ਕੇ ਠਹਿਰਿਆ। ਅਤੇ ਪਿੱਛੋਂ ਖੁਸ਼ੀ ਦੀ ਨਵੀਦ ਆਉਂਦੀ ਹੈ ਕਿ ਸੇਮ ਟਾਈਮ ਮਖੜ ਜਿਹੜਾ ਹੈ, ਮਖੜ ਦਾ ਕਿਲ੍ਹਾ ਉਹ ਵੀ ਕੋਲ ਹੀ ਹੈ, ਔਰ ਜਿਹੜਾ ਮੰਕੀਰਾ ਦਾ ਕਿਲ੍ਹਾ ਉਹਦੇ 'ਤੇ ਵੀ ਕਬਜ਼ਾ ਕਰ ਲਿੱਤਾ ਗਿਆ। ਅਤੇ ਫਿਰ ਹਾਜ਼ਰ ਹੋਵਾਂਗਾ ਕਿਸੇ ਹੋਰ ਪੰਨੇ ਦੇ ਨਾਲ, ਔਰ ਮੈਂ ਤੁਹਾਨੂੰ ਹੁਣ ਥੋੜ੍ਹੀ ਦੇਰ ਬਾਅਦ ਦਿਖਾਵਾਂਗਾ ਇੱਥੇ ਦੇ ਪੁਰਾਣੇ ਘਰ, ਇੱਥੇ ਦੀ ਪੁਰਾਣੀ ਆਰਕੀਟੈਕਚਰ ਕੀ ਹੈ। ਆਓ ਅਤੇ ਇੱਕ ਵਾਰੀ ਫਿਰ ਮੈਂ ਸਦੀਆਂ ਪੁਰਾਣੀ ਜਿਹੜੀ ਹੈ ਸਿਵਲਾਈਜੇਸ਼ਨਸ ਨੇ ਉਹਨਾਂ ਦੇ ਵਿੱਚ ਤੁਹਾਨੂੰ ਖੋ ਜਾਣ ਵਾਸਤੇ ਮੈਂ ਨਾਲ ਲੈ ਕੇ ਟੁਰਨਾ ਵਾਂ। ਮੈਂ ਹਾਂ ਤੁਹਾਡਾ ਆਪਣਾ ਹੋਸਟ ਬਾਬਾ ਜੀ।